Welcome to my YouTube channel. Myself, Dr. Keshan Patyar. In this lecture, we are going to discuss various anticoagulants used in hematology laboratory. Anticoagulants are the chemical substance which prevents clotting of the blood. ਜਿਵੇਂ ਕਿ ਨਾਮ ਤੋਂ ਹੀ ਕਲੀਅਰ ਹੋ ਰਿਹਾ ਐਂਟੀ ਮੀਨਸ ਓਲਡ ਕੋਆਗੂਲੇਸ਼ਨ ਦਾ ਮਤਲਬ ਹੁੰਦਾ ਕਲੌਟਿੰਗ ਸੋ ਉਹ ਵਾਲਾ ਕੈਮੀਕਲ ਸਬਸਟਾਂਸ ਜਿਹੜਾ ਬਲੱਡ ਨੂੰ ਜੰਮਣ ਨਾ ਦੇਵੇ ਜਾਂ ਬਲੱਡ ਨੂੰ ਕੋਆਗੂਲੇਟ ਨਾ ਹੋਣ ਦੇਵੇ ਉਸ ਨੂੰ ਆਪਾਂ ਐਂਟੀ ਕੋਆਗੂਲੈਂਟ ਕਹਿੰਦੇ ਹਾਂ ਸੋ ਜਦੋਂ ਵੀ ਸਾਡੀ ਬਾਡੀ ਦੇ ਵਿੱਚ ਕੋਈ ਇੰਟਰਨਲ ਜਾਂ ਐਕਸਟਰਨਲ ਇੰਜਰੀ ਹੁੰਦੀ ਹੈ ਤਾਂ ਬਲੱਡ ਵੈਸਲ ਪੰਚਰ ਹੁੰਦੇ ਆ ਤਾਂ ਉਹ 'ਚੋਂ ਬਲੱਡ ਦਾ ਲਾਸ ਹੁੰਦਾ ਜੇ ਬਲੱਡ ਦਾ ਲਾਸ ਕੰਟੀਨਿਊਸਲੀ ਹੁੰਦਾ ਰਹੇ ਤਾਂ ਬਲੱਡ ਰੁਕੇਗਾ ਨਹੀਂ ਬਾਡੀ 'ਚੋਂ ਲੀਕ ਹੁੰਦਾ ਰਹੇਗਾ ਅਤੇ ਅਲਟੀਮੇਟਲੀ ਇਟ ਵਿਲ ਲੀਡ ਟੂ ਡੈਥ ਐਕਸੈਸਿਵ ਲਾਸ ਆਫ ਬਲੱਡ ਵਿਲ ਲੀਡ ਟੂ ਡੈਥ ਇਸ ਕਰਕੇ ਬਾਡੀ ਦਾ ਆਪਣਾ ਮੈਕੈਨਿਜ਼ਮ ਹੈ ਇਸ ਬਲੀਡਿੰਗ ਨੂੰ ਰੋਕਣ ਲਈ ਬਟ ਜਦੋਂ ਅਸੀਂ ਐਕਸਪੈਰੀਮੈਂਟ ਲੈਬ ਚਲਾਉਂਦੇ ਹਾਂ ਤਦ ਐਂਟੀਕੋਗੂਲੈਂਟ ਦੀ ਵਰਤੋਂ ਕਰਦੇ ਹਾਂ ਤਾਂ ਕਿ ਖੂਨ ਜੰਮੇ ਨਾ ਅਤੇ ਜਿਹੜਾ ਇਸ ਤੋਂ ਐਂਟੀਕੋਗੂਲੈਂਟ ਦੀ ਵਰਤੋਂ ਤੋਂ ਬਾਅਦ ਹੋਲ ਬਲੱਡ 'ਚੋਂ ਪਲਾਜ਼ਮਾ ਬਣੇਗਾ ਉਸ ਤੋਂ ਵੇਰੀਅਸ ਤਰ੍ਹਾਂ ਦੇ ਟੈਸਟ ਲਗਾਏ ਜਾਣ ਬਾਡੀ ਦੇ ਵਿੱਚ ਵੀ ਹਿਊਮਨ ਬਾਡੀ ਦੇ ਵਿੱਚ ਵੀ ਐਂਟੀਕੋਗੂਲੈਂਟ ਨੈਚੁਰਲ ਐਂਟੀਕੋਗੂਲੈਂਟ ਹੈਪਰਿਨ ਲਾਈਕ ਸਬਸਟਾਂਸ ਜਿਹੜੇ ਹੈਪਰਿਨ ਹੈਗੀ ਐਂਟੀਕੋਗੂਲੈਂਟ ਉਹ ਪ੍ਰੈਜ਼ੈਂਟ ਹੁੰਦੀ ਆ ਉਹ ਵੀ ਖੂਨ ਨੂੰ ਜੰਮਣ ਨਹੀਂ ਦਿੰਦੀ ਅਤੇ ਉਹਦੇ ਫਰੀ ਫਲੋਇੰਗ ਪ੍ਰੋਪਰਟੀ ਨੂੰ ਮੇਨਟੇਨ ਕਰਕੇ ਰੱਖਦੀ ਆ ਸੋ ਐਂਟੀਕੋਗੂਲੈਂਟ ਕੰਮ ਦਾ ਮੇਨ ਕੰਮ ਹੈ ਬਲੱਡ ਨੂੰ ਜੰਮਣ ਤੋਂ ਰੋਕਣਾ ਪਰ ਸਾਨੂੰ ਪਤਾ ਹੋਣਾ ਚਾਹੀਦਾ ਕਿ ਜਦੋਂ ਇੰਜਰੀ ਹੁੰਦੀ ਆ ਤਾਂ ਕੋਆਗੂਲੇਸ਼ਨ ਕਿੱਦਾਂ ਰੋਲ ਪਲੇ ਕਰਦੀ ਆ ਸੋ ਇਸ ਡਾਇਗਰਾਮ 'ਚ ਤੁਸੀਂ ਦੇਖ ਰਹੇ ਹੋ ਬਲੱਡ ਵੈਸਲ ਹੈ ਇੰਜਰੀ ਹੋਣ ਕਰਕੇ ਬਲੱਡ ਵੈਸਲ ਪੰਚਰ ਹੋ ਗਈ ਅਤੇ ਉਹਦੇ 'ਚੋਂ ਬਲੱਡਸ ਪਲੇਟਲੈਟਸ ਅਤੇ ਹੋਰ ਸੈਲੂਲਰ ਕੰਪੋਨੈਂਟ ਦਾ ਲਾਸ ਹੋ ਰਿਹਾ ਜੇ ਲਾਸ ਇਸ ਤਰ੍ਹਾਂ ਹੀ ਚੱਲਦਾ ਰਿਹਾ ਬਲੱਡ ਦਾ ਤਾਂ ਅਲਟੀਮੇਟਲੀ ਐਕਸੈਸਿਵ ਲਾਸ ਕਰਕੇ ਪੇਸ਼ੈਂਟ ਦੀ ਡੈਥ ਵੀ ਹੋ ਸਕਦੀ ਆ ਬਟ ਸਾਡੀ ਬਾਡੀ ਦਾ ਆਪਣਾ ਮੈਕੈਨਿਜ਼ਮ ਹੈ ਜੋ ਇਸ ਨੂੰ ਰੋਕਣ ਦੀ ਕੋਸ਼ਿਸ਼ ਕਰਦਾ ਸੋ ਡਾਇਗਰਾਮ ਤੋਂ ਬਿਲਕੁਲ ਕਲੀਅਰ ਹੈ ਕਿ ਪੰਚਰਡ ਸਾਈਟ ਦੇ ਉੱਤੇ ਫਾਈਬਰਿਨ ਜਿਹੜਾ ਪ੍ਰੋਟੀਨ ਆ ਉਹ ਇੱਕ ਜਾਲੀਨੁਮਾ ਸਟਰਕਚਰ ਮੈਸ਼ ਲਾਈਕ ਸਟਰਕਚਰ ਬਣਾ ਦਿੰਦਾ ਜਿਹਦੇ ਵਿੱਚ ਕੀ ਆ ਆਰਬੀਸੀਸ ਅਤੇ ਪਲੇਟਲੈਟ ਇਕੱਠੇ ਹੋ ਕੇ ਇੱਕ ਪਲੱਗ ਬਣਾ ਦਿੰਦੇ ਆ ਅਤੇ ਜਿਹੜੀ ਸਾਈਟ ਇੰਜਰਡ ਆ ਜਿੱਥੋਂ ਬਲੱਡ ਲੀਕ ਹੋ ਰਿਹਾ ਉਹਨੂੰ ਖੂਨ ਨੂੰ ਬੰਦ ਕਰ ਦਿੰਦੇ ਆ ਅਤੇ ਹੌਲੀ ਹੌਲੀ ਟਾਈਮ ਦੇ ਨਾਲ ਉਹ ਜਿਹੜਾ ਹੈਗਾ ਇੰਜਰੀ ਹੈਗੀ ਆ ਰਿਪੇਅਰ ਹੋ ਜਾਂਦੀ ਹੈ ਸੋ ਇਸ ਤਰ੍ਹਾਂ ਬਲੱਡ ਦਾ ਐਕਸੈਸਿਵ ਲਾਸ ਹਿਊਮਨ ਬਾਡੀ 'ਚੋਂ ਰੋਕਿਆ ਜਾ ਸਕਦਾ ਸੋ ਇਹ ਰੋਲ ਹੈਗਾ ਪਲੇਟਲੈਟ ਦਾ ਅਤੇ ਕੋਆਗੂਲੇਸ਼ਨ ਦੀ ਪ੍ਰਕਿਰਿਆ ਜਾਂ ਬਲੱਡ ਕੋਆਗੂਲੇਸ਼ਨ ਦੇ ਨਾਲ ਕੀ ਆ ਖੂਨ ਨੂੰ ਰੋਕਿਆ ਜਾ ਸਕਦਾ ਬਾਡੀ 'ਚੋਂ ਨਿਕਲਣ ਤੋਂ ਸੋ ਇਹ ਇੱਕ 3D ਡਾਇਗਰਾਮ ਹੈ ਇਲੈਕਟ੍ਰੋਨ ਮਾਈਕਰੋਸਕੋਪ ਜਿਹਦੇ ਵਿੱਚ ਸਾਨੂੰ ਰੇਸ਼ੇਦਾਰ ਜਾਲਾਨੁਮਾ ਸਟਰਕਚਰ ਨਜ਼ਰ ਆ ਰਿਹਾ ਇਹ ਫਾਈਬਰਿਨੋਜਨ ਫਾਈਬਰਿਨ ਥਰੈਡਸ ਹੈ ਫਾਈਬਰਿਨ ਦੇ ਪ੍ਰੋਟੀਨ ਦੇ ਬਣੇ ਹੋਏ ਆ ਅਤੇ ਇਹਨਾਂ ਦੇ ਵਿੱਚ ਆਰਬੀਸੀਸ ਅਤੇ ਪਲੇਟਲੈਟਸ ਟਰੈਪ ਹੋ ਜਾਂਦੇ ਆ ਸੋ ਇਹ ਟਰੈਪ ਹੋਣ ਤੋਂ ਬਾਅਦ ਇੱਕ ਪਲੱਗ ਬਣਾ ਦਿੰਦੇ ਆ ਜਿਹੜਾ ਕਿ ਲੀਕੇਜ ਸਾਈਟ ਵਾਲੀ ਜਗ੍ਹਾ 'ਤੇ ਜਾ ਕੇ ਫਸ ਜਾਂਦੇ ਆ ਅਤੇ ਬਲੱਡ ਨੂੰ ਅੱਗੇ ਨਿਕਲ ਨਹੀਂ ਦਿੰਦੇ ਸੋ ਇਸ ਤਰ੍ਹਾਂ ਬਾਡੀ ਦੇ ਵਿੱਚ ਕੀ ਆ ਐਕਸੈਸਿਵ ਬਲੱਡ ਲਾਸ ਨੂੰ ਤੋਂ ਬਚਿਆ ਜਾ ਸਕਦਾ ਉਹ ਫਿਰ ਚਾਹੇ ਇੰਟਰਨਲ ਇੰਜਰੀ ਕਰਕੇ ਹੋਈ ਹੋਵੇ ਜਾਂ ਐਕਸਟਰਨਲ ਇੰਜਰੀ ਕਰਕੇ ਬਲੱਡ ਵੈਸਲ ਪੰਚਰ ਹੋਇਆ ਹੋਵੇ ਸੋ ਇਸ ਕੋਆਗੂਲੇਸ਼ਨ ਪਾਥਵੇ ਕਲੌਟਿੰਗ ਪਾਥਵੇ ਜਿਹੜਾ ਹੈ ਇਹਦੇ 'ਚ ਦੋ ਤਰ੍ਹਾਂ ਦੇ ਪਾਥਵੇ ਮੇਨਲੀ ਇਨਵੋਲਵ ਹੈ ਇੰਟ੍ਰਿੰਸਿਕ ਪਾਥਵੇ ਅਤੇ ਐਕਸਟ੍ਰਿੰਸਿਕ ਪਾਥਵੇ ਜਿਹੜੇ ਅੱਗੇ ਜਾ ਕੇ ਜੁੜ ਜਾਂਦੇ ਆ ਜਿਹਨੂੰ ਆਪਾਂ ਕਾਮਨ ਪਾਥਵੇ ਵੀ ਕਹਿ ਦਿੰਦੇ ਹਾਂ ਬਟ ਦੋਨੋਂ ਪਾਥਵੇਜ਼ ਦੇ ਵਿੱਚ ਇਨਐਕਟਿਵ ਕੋਆਗੂਲੇਸ਼ਨ ਫੈਕਟਰ ਕਨਵਰਟ ਹੁੰਦਾ ਐਕਟਿਵ ਕੋਆਗੂਲੇਸ਼ਨ ਫੈਕਟਰ ਦੇ ਵਿੱਚ ਵਿਦ ਦਾ ਹੈਲਪ ਆਫ ਕੈਲਸ਼ੀਅਮ ਸੋ ਦਿਸ ਇਜ਼ ਫਿਗਰ ਤੋਂ ਕਲੀਅਰ ਹੈ ਵੇਰੀਅਸ ਜਿਹੜੇ ਕੋਆਗੂਲੇਸ਼ਨ ਫੈਕਟਰ ਆ ਉਹ ਐਕਟਿਵ ਫਾਰਮ 'ਚ ਬਦਲ ਰਹੇ ਆ ਕੈਲਸ਼ੀਅਮ ਦੀ ਮਦਦ ਨਾਲ ਅਲਟੀਮੇਟਲੀ ਕੈਲਸ਼ੀਅਮ ਐਕਟ ਕਰਦਾ ਪ੍ਰੋਥਰੋਮਬਿਨ 'ਤੇ ਇਹਨੂੰ ਕਨਵਰਟ ਕਰ ਦਿੰਦਾ ਥਰੋਮਬਿਨ 'ਤੇ ਅਤੇ ਥਰੋਮਬਿਨ ਫਾਈਬਰਿਨੋਜਨ ਨੂੰ ਕਨਵਰਟ ਕਰਨ ਦਾ ਫਾਈਬਰਿਨ ਮੋਨੋਮਰ ਜਿਹੜਾ ਫਿਰ ਫਰਦਰ ਸਟੇਬਲਾਈਜ਼ਡ ਕਲੌਟ ਬਣਾਉਂਦਾ ਜਿਹੜਾ ਬਲੱਡ ਨੂੰ ਰੋਕਦਾ ਜੇ ਅਸੀਂ ਇਹ ਬਲੱਡ ਨੂੰ ਜੰਮਣ ਨਾ ਦੇਣਾ ਚਾਹੁੰਦੇ ਹੋਈਏ ਤਾਂ ਸਾਨੂੰ ਕੀ ਕਰਨਾ ਪਏਗਾ ਜਿੰਨੇ ਵੀ ਕੋਆਗੂਲੇਸ਼ਨ ਫੈਕਟਰਸ ਹੈਗੇ ਆ ਉਹਨਾਂ ਨੂੰ ਇਨਐਕਟਿਵ ਹੀ ਰਹਿਣ ਦਈਏ ਅਤੇ ਉਹਨੂੰ ਇਨਐਕਟਿਵ ਕਰਨ ਵਾਸਤੇ ਸਾਨੂੰ ਕੀ ਆ ਕੈਲਸ਼ੀਅਮ ਨੂੰ ਕਾਬੂ ਕਰਨਾ ਪੈਣਾ ਸੋ ਮੋਸਟਲੀ ਜਿਹੜੇ ਐਂਟੀਕੋਗੂਲੈਂਟਸ ਹੈਗੇ ਆ ਉਹ ਕੈਲਸ਼ੀਅਮ ਨੂੰ ਬਾਈਂਡ ਕਰ ਜਾਂਦੇ ਆ ਅਤੇ ਐਕਟਿਵ ਕੋਆਗੂਲੇਸ਼ਨ ਫੈਕਟਰਸ ਨੂੰ ਬਣਨ ਨਹੀਂ ਦਿੰਦੇ ਜਿਸ ਕਰਕੇ ਫਿਰ ਇਹ ਪੂਰੀ ਇੰਟ੍ਰਿੰਸਿਕ ਐਕਸਟ੍ਰਿੰਸਿਕ ਪਾਥਵੇ ਜਿਹੜਾ ਹਾਲਟ ਹੋ ਜਾਂਦਾ ਰੁਕ ਜਾਂਦਾ ਅਤੇ ਕਲੌਟਿੰਗ ਨਹੀਂ ਹੁੰਦੀ ਸੋ ਇਸ ਤਰ੍ਹਾਂ ਐਂਟੀਕੋਗੂਲੈਂਟ ਕੰਮ ਕਰਦੇ ਆ ਬਾਈ ਬਾਈਂਡਿੰਗ ਟੂ ਦਾ ਕੈਲਸ਼ੀਅਮ ਜਾਂ ਫਿਰ ਕਈ ਤਰ੍ਹਾਂ ਦੇ ਐਂਟੀਕੋਗੂਲੈਂਟ ਇੱਦਾਂ ਦੇ ਹੁੰਦੇ ਆ ਜਿਹੜੇ ਡਾਇਰੈਕਟਲੀ ਪ੍ਰੋਥਰੋਮਬਿਨ ਜਾਂ ਥਰੋਮਬੋਪਲਾਸਟਿਨ ਜਾਂ ਫਾਈਬਰਿਨੋਜਨ ਨੂੰ ਇਨਹਿਬਿਟ ਕਰ ਦਿੰਦੇ ਆ ਉਹਨੂੰ ਬਾਈਂਡ ਕਰ ਦਿੰਦੇ ਆ ਅਤੇ ਉਹਨੂੰ ਡਿਸਟਰੋਏ ਕਰ ਦਿੰਦੇ ਆ ਅਤੇ ਫਰਦਰ ਫਾਈਬਰਿਨ ਕਲੌਟ ਜਿਹੜਾ ਆ ਉਹ ਸਟੇਬਲਾਈਜ਼ ਫਾਈਬਰਿਨ ਕਲੌਟ ਨਹੀਂ ਬਣ ਪਾਉਂਦਾ ਇਸ ਤਰ੍ਹਾਂ ਬਲੱਡ ਜਿਹੜਾ ਜੰਮਣ ਤੋਂ ਰੁਕ ਜਾਂਦਾ ਸੋ anticoagulants are the chemical substances which prevents clotting of the blood
Anticoagulants are used in the laboratory where plasma is required for testing. So already I have told you ਕਿ anticoagulant ਇੱਕ chemical substance ਆ ਜਿਹੜਾ blood ਨੂੰ ਜੰਮਣ ਤੋਂ ਰੋਕਦਾ। ਸੋ ਇਹ ਮੋਸਟਲੀ ਹੈਮਾਟੋਲੋਜੀ ਲੈਬਸ ਦੇ ਵਿੱਚ ਯੂਜ਼ ਹੁੰਦਾ ਵੇਰੀਅਸ ਟੈਸਟ ਕਰਨ ਵਾਸਤੇ ਜਿਨ੍ਹਾਂ ਤੋਂ ਅਸੀਂ ਫਰਦਰ ਬਿਮਾਰੀਆਂ ਦਾ ਪਤਾ ਲਗਾ ਸਕਦੇ ਹਾਂ। ਦੇ ਆਰ ਯੂਜ਼ਡ ਇਨ ਰਿਸਰਚ ਐਂਡ ਡਿਵੈਲਪਮੈਂਟ ਡਾਇਗਨੋਸਟਿਕਸ ਔਰ ਐਜ਼ ਡਰਗ। ਸੋ ਇਹ ਐਂਟੀਕੋਗੂਲੈਂਟ ਰਿਸਰਚ ਦੇ ਪਰਪਸ ਵਾਸਤੇ ਬਿਮਾਰੀ ਨੂੰ ਪਤਾ ਲਗਾਉਣ ਵਾਸਤੇ ਜਾਂ ਫਿਰ ਐਜ਼ ਏ ਡਰਗ ਦੀ ਤਰ੍ਹਾਂ ਇਹ ਯੂਜ਼ ਵਿੱਚ ਲਿਆਏ ਜਾਂਦੇ ਆ। Most of the anticoagulant prevent clotting by removing calcium ion or iron, which is necessary for clotting process. Already I have discussed with you in the last slide that anticoagulants ਜਿਹੜੇ ਹੈਗੇ ਆ ਉਹ ਕੈਲਸ਼ੀਅਮ ਨੂੰ ਰਿਮੂਵ ਕਰਕੇ ਬਾਈਂਡ ਕਰਕੇ ਕਲੌਟਿੰਗ ਪ੍ਰੋਸੈਸ ਨੂੰ ਜਿਹੜੇ ਹੈਗੇ ਆ ਹਾਲਟ ਕਰ ਦਿੰਦੇ ਆ, ਰੋਕ ਦਿੰਦੇ ਆ ਅਤੇ ਬਲੱਡ ਦੀ ਜਿਹੜੀ ਕੋਆਗੂਲੇਸ਼ਨ ਜਾਂ ਕਲੌਟਿੰਗ ਨਹੀਂ ਹੁੰਦੀ। ਐਵਰੀ ਐਂਟੀਕੋਆਗੂਲੈਂਟ ਇਜ਼ ਐਡਡ ਇਨ ਅ ਫਿਕਸ ਰੇਸ਼ੋ ਟੂ ਦਾ ਬਲੱਡ। ਸੋ ਹਰੇਕ ਐਂਟੀਕੋਆਗੂਲੈਂਟ ਖਾਸ ਰੇਸ਼ੋ ਦੇ ਵਿੱਚ ਬਲੱਡ ਦੇ ਨਾਲ ਮਿਕਸ ਕੀਤਾ ਜਾਂਦਾ। ਕਰੈਕਟਰਿਸਟਿਕਸ ਆਫ ਐਂਟੀਕੋਆਗੂਲੈਂਟ, ਇੱਕ ਚੰਗੇ ਐਂਟੀਕੋਆਗੂਲੈਂਟ ਦੇ ਕੀ ਕਰੈਕਟਰਿਸਟਿਕਸ ਹੋਣੇ ਚਾਹੀਦੇ ਆ। ਐਨ ਐਂਟੀਕੋਆਗੂਲੈਂਟ ਸਿਲੈਕਟਡ ਫॉर ਦਾ ਯੂਜ਼ ਇਨ ਹੈਮਾਟੋਲੋਜੀਕਲ ਐਗਜ਼ਾਮੀਨੇਸ਼ਨ ਮਸਟ ਹੈਵ ਦਾ ਫੋਲੋਇੰਗ ਕੁਆਲਿਟੀ। ਹੇਠ ਲਿਖੀਆਂ ਜਿਹੜੀਆਂ ਖਾਸੀਅਤਾਂ ਉਹਦੇ ਵਿੱਚ ਐਂਟੀਕੋਆਗੂਲੈਂਟਸ ਹੋਣੀਆਂ ਚਾਹੀਦੀਆਂ। ਨੰਬਰ 1, ਇਟ ਮਸਟ ਨਾਟ ਆਲਟਰ ਦਾ ਸਾਈਜ਼ ਆਫ ਦਾ ਸੈੱਲ। ਇਹ ਜਿਹੜੇ ਸੈੱਲਸ ਹੈਗੇ ਆ ਉਹਨਾਂ ਦਾ ਸਾਈਜ਼ ਨੂੰ ਆਲਟਰ ਨਾ ਕਰੇ, ਘੱਟ ਵੱਧ ਨਾ ਕਰੇ। ਇਟ ਮਸਟ ਨਾਟ ਕਾਜ਼ ਹੀਮੋਲਾਈਸਿਸ, ਜਿਹੜੇ ਸੈੱਲਸ ਦੇ ਵਿੱਚ ਮਿਕਸ ਕੀਤਾ ਗਿਆ ਬਲੱਡ ਸੈੱਲਸ ਨੂੰ ਉਹਨਾਂ ਨੂੰ ਤੋੜੇ ਨਾ, ਉਹਨਾਂ ਦੀ ਹੀਮੋਲਾਈਸਿਸ ਨਾ ਕਰੇ। ਇਟ ਮਸਟ ਮਿਨੀਮਾਈਜ਼ ਪਲੇਟਲੈਟ ਐਗਰੀਗੇਸ਼ਨ, ਪਲੇਟਲੈਟਸ ਨੂੰ ਆਪਸ ਦੇ ਵਿੱਚ ਜੁੜਨ ਨਾ ਦੇਣ। ਜੇ ਪਲੇਟਲੈਟਸ ਆਪਸ ਜੁੜ ਜਾਣਗੀਆਂ, ਐਕਟੀਵੇਟ ਹੋ ਜਾਣਗੀਆਂ ਤਾਂ ਉਹ ਕੀ ਆ ਪਲੱਗ ਬਣਾ ਲੈਣਗੀਆਂ ਫਾਈਬਰਿਨ ਦੇ ਨਾਲ ਮਿਲ ਕੇ, ਜਿਹਨੂੰ ਆਪਾਂ ਕਲੌਟਿੰਗ ਪਲੱਗ ਕਹਿ ਦਿੰਦੇ ਹਾਂ। ਸੋ ਉਸ ਤੋਂ ਬਾਅਦ ਕੀ ਆ ਖੂਨ ਰੁਕ ਜਾਏਗਾ। ਇਸ ਕਰਕੇ ਇਹ ਚੰਗਾ ਐਂਟੀਕੋਆਗੂਲੈਂਟ ਪਲੇਟਲੈਟ ਐਗਰੀਗੇਸ਼ਨ ਨੂੰ ਮਿਨੀਮਾਈਜ਼ ਕਰ ਦਿੰਦਾ। ਇਟ ਮਸਟ ਮਿਨੀਮਾਈਜ਼ ਡਿਸਰਪਸ਼ਨ ਆਫ ਸਟੇਨਿੰਗ ਐਂਡ ਮੋਰਫੋਲੋਜੀ ਆਫ ਦ ਲਿਕੋਸਾਈਡ। ਸੋ ਜਦੋਂ ਵੀ ਇਹ ਫਰਦਰ ਮਿਕਸ ਕੀਤਾ ਜਾਏ ਬਲੱਡ ਦੇ ਨਾਲ ਐਂਟੀਕੋਆਗੂਲੈਂਟ ਤਾਂ ਉਹ ਬਾਕੀ ਬਲੱਡ ਸੈਲਸ ਦੀ ਸਟੇਨਿੰਗਸ ਅਤੇ ਉਹਨਾਂ ਦੀ ਬਣਤਰ ਦੇ ਉੱਤੇ ਜ਼ਿਆਦਾ ਪ੍ਰਭਾਵ ਨਾ ਪਾਵੇ। ਇਟ ਮਸਟ ਵੀ ਰੈਡੀਲੀ ਸੋਲੂਬਲ ਇਨ ਵਾਟਰ, ਪਾਣੀ ਵਿੱਚ ਬਹੁਤ ਛੇਤੀ ਘੁਲ ਜਾਣਾ ਚਾਹੀਦਾ। ਇਟ ਸ਼ੁੱਡ ਵੀ ਸੋਲੂਬਲ ਇਨ ਬਲੱਡ, ਖੂਨ ਦੇ ਵਿੱਚ ਵੀ ਚੰਗੀ ਤਰ੍ਹਾਂ ਐਂਟੀਕੋਆਗੂਲੈਂਟ ਘੁਲ ਜਾਣਾ ਚਾਹੀਦਾ। ਇਟ ਮਸਟ ਕੀਪ ਦ ਬਲੱਡ ਇਨ ਫਲੂਇਡ ਕੰਡੀਸ਼ਨ। ਸੋ ਇਹ ਜੋ ਬਲੱਡ ਦੀ ਮੇਨ ਕਰੈਕਟਰਿਸਟਿਕਸ ਹੈਗਾ ਸੈਮੀ ਫਲੂਇਡ, ਉਹਨੂੰ ਮੇਨਟੇਨ ਕਰਕੇ ਰੱਖਣਾ ਚਾਹੀਦਾ। ਇਹ ਕਰੈਕਟਰਿਸਟਿਕਸ ਆ ਚੰਗੇ ਐਂਟੀਕੋਆਗੂਲੈਂਟਸ ਦੀਆਂ। ਸੋ ਐਂਟੀਕੋਆਗੂਲੈਂਟਸ ਆਰ ਆਫ ਫੋਲੋਇੰਗ ਟਾਈਪਸ ਐਂਡ ਕਲਾਸੀਫਿਕੇਸ਼ਨ ਆਫ ਐਂਟੀਕੋਆਗੂਲੈਂਟ। ਐਂਟੀਕੋਆਗੂਲੈਂਟ ਨੂੰ ਮੋਟੇ ਤੌਰ 'ਤੇ ਅਸੀਂ 2 ਹਿੱਸਿਆਂ ਦੇ ਵਿੱਚ ਵੰਡ ਸਕਦੇ ਹਾਂ, ਕੈਮੀਕਲ ਐਂਟੀਕੋਆਗੂਲੈਂਟਸ ਐਂਡ ਬਾਇਓਲੋਜੀਕਲ ਐਂਟੀਕੋਆਗੂਲੈਂਟਸ। ਸੋ ਨਾਮ ਤੋਂ ਪਤਾ ਚੱਲ ਰਿਹਾ ਰਸਾਇਣਿਕ ਐਂਟੀਕੋਆਗੂਲੈਂਟ ਜਿਹੜੇ ਅਸੀਂ ਲੈਬ ਦੇ ਵਿੱਚ ਬਣਾ ਸਕੀਏ ਉਹਨਾਂ ਨੂੰ ਆਪਾਂ ਕੈਮੀਕਲ ਐਂਟੀਕੋਆਗੂਲੈਂਟ ਕਹਾਂਗੇ। ਬਾਇਓਲੋਜੀਕਲ ਔਰ ਨੈਚੁਰਲ ਐਂਟੀਕੋਆਗੂਲੈਂਟ ਜਿਹੜੇ ਲੈਬਸ ਦੇ ਵਿੱਚ ਮੈਨ ਮੇਡ ਸਿੰਥੇਸਾਈਜ਼ ਨਾ ਕੀਤੇ ਜਾਣ, ਆਰਟੀਫਿਸ਼ਲੀ ਨਾ ਬਣਾਏ ਜਾਣ, ਸਿੱਧੇ ਨੇਚਰ ਤੋਂ ਹੀ ਸਾਨੂੰ ਮਿਲਣ। ਜਿੱਦਾਂ ਕਿ ਨੈਚੁਰਲ ਸੋਰਸ ਐਨੀਮਲ ਸੋਰਸ ਹੋ ਗਿਆ, ਪਲਾਂਟ ਸੋਰਸ ਹੋ ਗਿਆ ਜਾਂ ਕੋਈ ਇਨਸੈਕਟਸ ਦਾ ਸੋਰਸ ਹੋ ਗਿਆ, ਉਸ ਤੋਂ ਪ੍ਰਾਪਤ ਹੋਵੇ। ਸੋ ਐਂਟੀਕੋਆਗੂਲੈਂਟਸ ਨੂੰ ਉਹਨਾਂ ਦੇ ਓਰੀਜਨ ਦੇ ਹਿਸਾਬ ਨਾਲ ਅਸੀਂ 2 ਵਰਗਾਂ ਦੇ ਵਿੱਚ ਵੰਡ ਸਕਦੇ ਹਾਂ, ਕੈਮੀਕਲ ਐਂਟੀਕੋਆਗੂਲੈਂਟ ਅਤੇ ਬਾਇਓਲੋਜੀਕਲ ਐਂਟੀਕੋਆਗੂਲੈਂਟ। ਇਸ ਤੋਂ ਇਲਾਵਾ ਵੀ ਹੋਰ ਸਾਰੀਆਂ ਕਲਾਸੀਫਿਕੇਸ਼ਨਸ ਯੂਜ਼ ਕੀਤੀਆਂ ਜਾਂਦੀਆਂ, ਜਿਵੇਂ ਕਿ ਇੱਕ ਕਲਾਸੀਫਿਕੇਸ਼ਨ ਐਂਟੀਕੋਆਗੂਲੈਂਟ ਦੀ ਹੈਗੀ ਹੈ ਕੈਲਸ਼ੀਅਮ ਚਿਲੇਟਰ ਔਰ ਨੋਨ ਕੈਲਸ਼ੀਅਮ ਚਿਲੇਟਰ। ਉਹ ਵਾਲੇ ਐਂਟੀਕੋਆਗੂਲੈਂਟ ਜਿਹੜੇ ਕੈਲਸ਼ੀਅਮ ਦੇ ਨਾਲ ਬਾਈਂਡ ਕਰਦੇ ਆ ਜਾਂ ਕੈਲਸ਼ੀਅਮ ਨੂੰ ਰਿਮੂਵ ਕਰਦੇ ਆ, ਅਸੀਂ ਉਹਨੂੰ ਕੈਲਸ਼ੀਅਮ ਚਿਲੇਟਰਸ ਕਹਿੰਦੇ ਆ। ਅਤੇ ਜਿਹੜੇ ਕੈਲਸ਼ੀਅਮ ਨੂੰ ਨਾ ਬਾਈਂਡ ਕਰਕੇ ਸਿੱਧੇ ਫਾਈਬਰਿਨ ਜਾਂ ਥਰੋਂਬੋਪਲਾਸਟਿਨ ਜਾਂ ਥਰੋਂਬਿਨ ਨੂੰ ਡਿਸਟਰੋਏ ਕਰਕੇ ਕੋਆਗੂਲੇਸ਼ਨ ਨੂੰ ਰੋਕਣ, ਉਹਨਾਂ ਨੂੰ ਅਸੀਂ ਨੋਨ ਕੈਲਸ਼ੀਅਮ ਚਿਲੇਟਰ ਕਹਿ ਦਿੰਦੇ ਹਾਂ। ਕੈਲਸ਼ੀਅਮ ਚਿਲੇਟਰ ਦੀ ਐਗਜ਼ਾਮਪਲ ਹੈਗੀ ਆ ਆਕਜ਼ਾਲੇਟ ਅਤੇ EDTA। ਆਕਜ਼ਾਲੇਟ ਨੂੰ ਫਰਦਰ ਹਿੱਸਿਆਂ ਦੇ ਵਿੱਚ ਵੰਡਿਆ ਜਾ ਸਕਦਾ, ਜਿਵੇਂ ਅਮੋਨੀਅਮ ਆਕਜ਼ਾਲੇਟ, ਪੋਟਾਸ਼ੀਅਮ ਆਕਜ਼ਾਲੇਟ ਅਤੇ ਡਬਲ ਆਕਜ਼ਾਲੇਟ। EDTA is also a calcium chelator. The full form of EDTA is ethylene diamine tetraestic acid। ਜਿਹੜੇ ਕੈਲਸ਼ੀਅਮ ਨਾਲ ਬਾਈਂਡ ਨਹੀਂ ਕਰਦੇ ਉਹ ਨੋਨ ਕੈਲਸ਼ੀਅਮ ਚਿਲੇਟਰ ਐਂਟੀਕੋਆਗੂਲੈਂਟਸ ਹੈਗੇ ਆ। ਉਹਨਾਂ ਦੀ ਐਗਜ਼ਾਮਪਲ ਹੈ ਹੈਪਰਿਨ ਐਂਡ ਵਾਰਫੈਰਿਨ। ਹੈਪਰਿਨ ਜਿਹੜਾ ਹੈਗਾ ਉਹ ਨੈਚੁਰਲੀ ਅਕਰਿੰਗ ਐਂਟੀਕੋਆਗੂਲੈਂਟ ਹੈ ਜਿਹੜਾ ਹਿਊਮਨ ਬੋਡੀ ਦੇ ਵਿੱਚ ਬਣਦਾ ਹੈ। ਸੋ ਕੈਮੀਕਲ ਐਂਟੀਕੋਆਗੂਲੈਂਟਸ ਆਰ ਪ੍ਰੀਪੇਅਰਡ ਇਨ ਦਾ ਲੈਬੋਰਟਰੀ। ਸੋ ਜਿਹੜੇ ਕੈਮੀਕਲ ਐਂਟੀਕੋਆਗੂਲੈਂਟਸ ਆ ਲੈਬ ਦੇ ਵਿੱਚ ਬਣਾਏ ਜਾਂਦੇ ਆ ਆਰਟੀਫਿਸ਼ਲੀ ਕੈਮੀਕਲ ਰਿਐਕਸ਼ਨਸ ਦੇ ਨਾਲ। These are as under EDTA, citrate, oxalate, CPD, ACD. So ethylene is ethylene diamine tetraestic acid। citrate ਦੇ ਵੱਖਰੇ ਸਾਲਟ, ਡਾਈਸੋਡੀਅਮ ਸਿਟਰੇਟ ਹੋ ਗਿਆ, ਟਰਾਈਸੋਡੀਅਮ ਸਿਟਰੇਟ ਹੋ ਗਿਆ, oxalate,
CPD citrate phosphate dextrose, ਐਸਿਡ ਸਿਟਰੇਟ ਡੈਕਸਟਰੋਜ਼ ਤੋਂ ਅਲੱਗ-ਅਲੱਗ ਤਰ੍ਹਾਂ ਦੇ ਕੈਮੀਕਲ ਐਂਟੀਕੋਗੂਲੈਂਟਸ ਆ ਜਿਹੜੇ ਹੀਮੈਟੋਲੋਜੀ ਲੈਬ ਦੇ ਵਿੱਚ ਯੂਜ਼ ਹੁੰਦੇ ਆ। ਵੀ ਵਿਲ ਕਵਰ ਵਨ ਬਾਏ ਵਨ। ਫਸਟ ਇਜ਼ ਦਾ EDTA, ethylene diamine tetraestic acid. It is a powerful anticoagulant which is used for the routine laboratory work. It is made up of sodium and potassium salt. It is prepared by dissolving 10 grams of EDTA in 1000 ml of double distilled water. 0.4 ml of anticoagulant is required for 2 ml of blood. So ਇਹ ਬਹੁਤ ਜ਼ਿਆਦਾ commonly used ਅਤੇ ਪਾਵਰਫੁਲ ਐਂਟੀਕੋਗੂਲੈਂਟ ਹੈ ਜਿਹੜਾ ਹੀਮੈਟੋਲੋਜੀ ਦੇ ਲੈਬ ਵਰਕ ਲਈ ਵਰਤੋਂ ਵਿੱਚ ਆਉਂਦਾ। ਸੋ ਇਸ ਦੇ ਨਾਲ ਜਾਂ ਤਾਂ ਸੋਡੀਅਮ ਬਾਈਂਡ ਹੋਏਗਾ ਪੋਜ਼ੀਟਿਵ ਆਇਨ, ਜਾਂ ਕੈਲਸ਼ੀਅਮ ਜਾਂ ਪੋਟਾਸ਼ੀਅਮ ਆਇਨ ਬਾਈਂਡ ਹੋਏਗਾ। ਇਸ ਕਰਕੇ ਇਸ ਨੂੰ ਸੋਡੀਅਮ ਜਾਂ ਪੋਟਾਸ਼ੀਅਮ ਸਾਲਟਸ ਆਫ EDTA ਵੀ ਕਹਿੰਦੇ ਆ। ਸੋ ਇਹਨੂੰ ਤਿਆਰ ਕਰਨ ਵਾਸਤੇ 10 ਗ੍ਰਾਮ EDTA ਨੂੰ 1000 ml ਡਬਲ ਡਿਸਟਿਲਡ ਵਾਟਰ ਦੇ ਵਿੱਚ ਘੋਲਿਆ ਜਾਂਦਾ। ਸੋ 2 ml ਬਲੱਡ ਦੇ ਲਈ 0.4 ml ਆਫ EDTA ਜਿਹੜਾ ਹੈਗਾ ਉਹਦੀ ਜ਼ਰੂਰਤ ਪੈਂਦੀ ਹੈ ਤਾਂ ਜੋ ਉਹ 2 ml ਬਲੱਡ ਜਿਹੜਾ ਹੈਗਾ ਉਹ ਕਲੌਟ ਨਾ ਹੋਵੇ। ਸੋ ਦਾ ਮੋਡ ਆਫ ਐਕਸ਼ਨ ਕੀ ਹੈ? ਇਟ ਐਕਟ ਐਜ਼ ਅ ਪਾਵਰਫੁਲ ਕੈਲਸ਼ੀਅਮ ਚਿਲੇਟਿੰਗ ਏਜੰਟ ਐਂਡ ਰਿਮੂਵਸ ਦਾ ਕੈਲਸ਼ੀਅਮ ਆਇਨ ਵਿਚ ਆਰ ਨੈਸੈਸਰੀ ਫॉर ਦਾ ਬਲੱਡ ਕਲੌਟਿੰਗ। ਸੋ ਇਹਦਾ ਮੋਡ ਆਫ ਐਕਸ਼ਨ ਹੈ ਕਿ ਕੈਲਸ਼ੀਅਮ ਨੂੰ ਚਿਲੇਟ ਕਰਦਾ। ਚਿਲੇਟ ਦਾ ਮਤਲਬ ਹੁੰਦਾ ਲਿਟਰਲ ਵਰਡ ਇੰਗਲਿਸ਼ ਦੇ ਵਿੱਚ ਚਾਰੋਂ ਪਾਸੇ ਫੜ ਕੇ ਬੰਨਣਾ। ਸੋ ਇਹ ਕੈਲਸ਼ੀਅਮ ਦੇ ਨਾਲ ਉਹਨੂੰ ਬਾਉਂਡ ਕਰ ਲੈਂਦਾ, ਬੌਂਡ ਬਣਾ ਕੇ, ਅਤੇ ਕੈਲਸ਼ੀਅਮ ਬਾਉਂਡ ਹੋ ਜਾਏਗਾ ਤਾਂ ਜਿਹੜੇ ਇਨਐਕਟਿਵ ਕੋਗੂਲੇਸ਼ਨ ਫੈਕਟਰਸ ਆ ਉਹ ਐਕਟਿਵ ਨਹੀਂ ਹੋਣਗੇ ਤਾਂ ਫਰਦਰ ਜਿਹੜੀ ਬਲੱਡ ਕਲੌਟਿੰਗ ਹੈ ਉਹ ਪ੍ਰੀਵੈਂਟ ਹੋ ਜਾਏਗੀ, ਰੁਕ ਜਾਏਗੀ। ਸੋ ਇਹ ਕੈਮੀਕਲ ਸਟਰਕਚਰਲ ਫਾਰਮੂਲਾ ਹੈ EDTA ਦਾ। EDTA ਦੇ ਕੋਲ 4 ਫ੍ਰੀ ਆਕਸੀਜਨ ਅਵੇਲੇਬਲ ਹੈ ਜਿਨ੍ਹਾਂ 'ਤੇ ਨੈਗੇਟਿਵ ਚਾਰਜ ਹੈ, ਅਤੇ ਸਾਨੂੰ ਸਾਰਿਆਂ ਨੂੰ ਪਤਾ ਕਿ ਕੈਲਸ਼ੀਅਮ ਡਾਈਵੇਲੈਂਟ ਹੈ। Ca2 ਪੋਜ਼ੀਟਿਵ ਇੱਕ 2 ਪੋਜ਼ੀਟਿਵ ਚਾਰਜ ਹੈ। ਸੋ ਕੈਲਸ਼ੀਅਮ ਨੈਗੇਟਿਵਲੀ ਚਾਰਜ ਆਕਸੀਜਨ ਦੇ ਨਾਲ ਕੋਆਰਡੀਨੇਸ਼ਨ ਬੌਂਡ ਬਣਾ ਲੈਂਦਾ ਅਤੇ ਉਹਨੂੰ ਨਿਊਟਰਲਾਈਜ਼ ਕਰ ਦਿੰਦਾ। ਤਾਂ ਇਸ ਤਰ੍ਹਾਂ ਕੈਲਸ਼ੀਅਮ ਜਿਹੜਾ ਬਾਉਂਡ ਹੋ ਜਾਏਗਾ 4 ਫ੍ਰੀ EDTA ਦੇ ਆਕਸੀਜਨ ਦੇ ਨਾਲ, ਅਤੇ ਕੈਲਸ਼ੀਅਮ ਬਾਈਂਡ ਹੋ ਗਿਆ ਅਤੇ ਫਰਦਰ ਆਪਣਾ ਕੰਮ ਨਹੀਂ ਕਰ ਪਾਏਗਾ। ਇਨਐਕਟਿਵ ਕੋਗੂਲੇਸ਼ਨ ਫੈਕਟਰਸ ਨੂੰ ਐਕਟਿਵ ਕੋਗੂਲੇਸ਼ਨ ਫੈਕਟਰ ਦੇ ਵਿੱਚ ਕਨਵਰਟ ਨਹੀਂ ਕਰ ਪਾਏਗਾ, ਜਿਸ ਕਾਰਨ ਬਲੱਡ ਦੀ ਜਿਹੜੀ ਕਲੌਟਿੰਗ ਨਹੀਂ ਹੋਏਗੀ। ਮੈਰਿਟਸ EDTA ਦੇ ਫਾਇਦੇ ਕੀ ਆ? EDTA ਐਕਟ ਐਜ਼ ਅ ਪਾਵਰਫੁਲ ਐਂਟੀਕੋਗੂਲੈਂਟ। ਇਟ doesn't disturb the cellular structure and preserve them better than other anticoagulant. It can be used in blood cell count, ESR, PCV, prothrombin time and platelet count estimation. So EDTA ਬਹੁਤ ਜ਼ਿਆਦਾ ਪਾਵਰਫੁਲ ਐਂਟੀਕੋਗੂਲੈਂਟ ਹੈ। ਇਹ ਜਿਹੜੇ ਵੀ ਬਲੱਡ ਸੈਲਸ ਨਾਲ ਮਿਕਸ ਕਰਨ ਤੋਂ ਬਾਅਦ ਉਹਨਾਂ ਦੀ ਸਟਰਕਚਰ ਨੂੰ ਚੇਂਜ ਨਹੀਂ ਕਰਦਾ, ਖ਼ਰਾਬ ਨਹੀਂ ਕਰਦਾ, ਅਤੇ ਉਹਨਾਂ ਨੂੰ ਲੰਬੇ ਸਮੇਂ ਵਾਸਤੇ ਪ੍ਰੀਜ਼ਰਵ ਕਰਨ ਦੇ ਵਿੱਚ ਵੀ ਹੈਲਪ ਕਰਦਾ। ਇਸ ਦੇ ਨਾਲ ਹੀ EDTA ਐਂਟੀਕੋਗੂਲੈਂਟ ਬਲੱਡ ਜਿਹੜਾ ਹੈਗਾ ਉਹ ਵੇਰੀਅਸ ਹੀਮੈਟੋਲੋਜੀ ਦੇ ਟੈਸਟ ਲਗਾਉਣ ਵਾਸਤੇ ਯੂਜ਼ ਹੁੰਦਾ। ਉਹਨਾਂ ਵਿੱਚੋਂ ESR ਇਰੀਥਰੋਸਾਈਟ ਸੈਡੀਮੈਂਟੇਸ਼ਨ ਰੇਟ, ਪੈਕਡ ਸੈਲ ਵੋਲੀਅਮ, PCV, ਪ੍ਰੋਥ੍ਰੋਮਬਿਨ ਟਾਈਮ ਅਤੇ ਪਲੇਟਲੈਟ ਕਾਊਂਟ ਐਸਟੀਮੇਸ਼ਨ ਵਾਲੇ ਟੈਸਟ ਲਗਾਉਂਦੇ ਆ ਤਾਂ ਮੋਸਟਲੀ EDTA ਹੀ ਯੂਜ਼ ਕੀਤਾ ਜਾਂਦਾ। ਡੀਮੈਰਿਟਸ ਦੇ ਨੁਕਸਾਨ ਕੀ ਆ? ਇਟ ਐਕਸੈਸ ਕੰਸਨਟ੍ਰੇਸ਼ਨ, ਇਟ ਇਫੈਕਟਸ ਦਾ ਸਟਰਕਚਰ ਆਫ ਦਾ ਸੈਲਜ਼, ਸ਼ਰਿੰਕੇਜ ਔਰ ਸਵੈਲਿੰਗ ਆਫ ਦਾ ਸੈਲ ਟੇਕ ਪਲੇਸ। ਜੇ ਲੋੜ ਨਾਲੋਂ ਵੱਧ ਖੂਨ ਦੇ ਵਿੱਚ ਮਿਲਾ ਦਿੱਤਾ ਜਾਵੇ ਤਾਂ ਇਹ ਕੀ ਹੈ? ਸੈੱਲ ਦੇ ਸਟਰਕਚਰ ਜਿਵੇਂ RBC, WBC ਪਲੇਟਲੈਟਸ ਨੂੰ ਉਹਨਾਂ ਨੂੰ ਇਫੈਕਟ ਕਰਦਾ। ਕਈ ਵਾਰੀ ਉਹਨਾਂ ਨੂੰ ਸਿਕੋੜ ਦੇਗਾ, ਸ਼ਰਿੰਕ ਕਰ ਦੇਗਾ, ਕਈ ਵਾਰੀ ਉਹਨਾਂ ਨੂੰ ਕੀ ਆ ਸਵੈਲਿੰਗ ਕਰ ਦਿੰਦਾ ਉਹਨਾਂ ਦੀ। It is not suitable for the use in investigation of tests required to coagulation diseases. So ਜਿਹੜੀਆਂ ਕੋਗੂਲੇਸ਼ਨ ਡਿਸੀਜ਼ ਹੈਗੀਆਂ ਉਹਨਾਂ ਨੂੰ ਪਤਾ ਲਗਾਉਣ ਵਾਸਤੇ ਜ਼ਿਆਦਾ ਸੂਟੇਬਲ ਨਹੀਂ ਹੈਗਾ। ਸਿਗਨੀਫਿਕੈਂਟ ਵੈਲਿਊ ਆਫ PCB ਡਿਕਰੀਜ਼ ਐਂਡ MCHC ਇਨਕਰੀਜ਼। ਜਦੋਂ EDTA ਦੀ ਵੈਲਿਊ ਆਪਾਂ EDTA ਨੂੰ ਯੂਜ਼ ਕਰਦੇ ਹਾਂ ਤਾਂ ਪੈਕਡ ਸੈਲ ਵੋਲੀਅਮ ਦੀ ਵੈਲਿਊ ਜਿਹੜੀ ਹੈ ਉਹ ਘੱਟ ਜਾਂਦੀ ਆ, ਅਤੇ ਮੀਨ ਕਾਰਪੋਸਕੂਲਰ ਹੀਮੋਗਲੋਬਿਨ ਕੰਸਨਟ੍ਰੇਸ਼ਨ ਜਿਹੜੀ ਹੈ ਉਹ ਵੱਧ ਜਾਂਦੀ ਹੈ। ਸੋ ਸਟੋਰੇਜ ਪੀਰੀਅਡ ਆਫ EDTA ਇਜ਼ 2 to 3 days। ਸੋ ਜਿਸ ਬਲੱਡ ਦੇ ਵਿੱਚ ਆਪਾਂ ਹੋਲ ਬਲੱਡ 'ਚ ਐਂਟੀਕੋਗੂਲੈਂਟ ਮਿਕਸ ਕੀਤਾ ਹੁੰਦਾ EDTA ਤਾਂ ਉਹਦੀ ਜਿਹੜੀ ਸ਼ੈਲਫ ਲਾਈਫ ਹੈ, ਸਟੋਰੇਜ ਪੀਰੀਅਡ ਹੈਗਾ 2 ਤੋਂ 3 ਦਿਨ ਤੱਕ ਵੱਧ ਜਾਂਦਾ। Next is the oxalate. This anticoagulant is prepared by mixing 2 parts of potassium oxalate and 3 parts of ammonium oxalate. It is also known as double oxalate. So oxalate ਇੱਕ ਐਂਟੀਕੋਗੂਲੈਂਟ ਹੈ। ਜਦੋਂ ਅਸੀਂ 2 ਹਿੱਸੇ ਪੋਟਾਸ਼ੀਅਮ ਆਕਸਾਲੇਟ ਦੇ 3 ਹਿੱਸੇ ਅਮੋਨੀਅਮ ਆਕਸਾਲੇਟ ਦੇ ਮਿਕਸ ਕਰਦੇ ਹਾਂ ਤਾਂ ਸਾਡੇ ਕੋਲ ਜਿਹੜਾ ਐਂਟੀਕੋਗੂਲੈਂਟ ਬਣਦਾ ਉਹਨੂੰ ਆਪਾਂ ਡਬਲ ਆਕਸਾਲੇਟ ਕਹਿ ਦਿੰਦੇ ਹਾਂ, ਕਿਉਂਕਿ ਇਹਦੇ 'ਚ 2 ਸਾਲਟਸ ਯੂਜ਼ ਹੋ ਰਹੇ ਆ ਆਕਸਾਲੇਟ ਦੇ, ਇੱਕ ਪੋਟਾਸ਼ੀਅਮ ਆਕਸਾਲੇਟ ਅਤੇ ਦੂਸਰਾ ਅਮੋਨੀਅਮ ਆਕਸਾਲੇਟ। ਮੋਡ ਆਫ ਐਕਸ਼ਨ ਕੀ ਹੈ ਇਹਦਾ? ਆਕਸਾਲੇਟ ਕੰਬਾਈਨਸ ਵਿਦ ਦਾ ਕੈਲਸ਼ੀਅਮ ਆਇਨ ਪ੍ਰੈਜ਼ੈਂਟ ਇਨ ਦਾ ਬਲੱਡ ਟੂ ਫਾਰਮ ਇਨਸੋਲੂਬਲ ਪ੍ਰੈਸੀਪੀਟੇਟ ਆਫ ਕੈਲਸ਼ੀਅਮ ਆਕਸਾਲੇਟ। ਕਿਉਂਕਿ ਇਹ ਵੀ ਕੈਲਸ਼ੀਅਮ ਬਾਈਂਡਿੰਗ ਐਂਟੀਕੋਗੂਲੈਂਟ ਦੇ ਅੰਡਰ ਆਉਂਦਾ ਤਾਂ ਇਹ ਵੀ ਕੈਲਸ਼ੀਅਮ ਦੇ ਨਾਲ ਬਾਈਂਡ ਕਰ ਜਾਏਗਾ ਅਤੇ ਇਨਸੋਲੂਬਲ ਪ੍ਰੈਸੀਪੀਟੇਟ ਬਣਾ ਦੇਗਾ ਕੈਲਸ਼ੀਅਮ ਆਕਸਾਲੇਟ, ਅਤੇ ਫਰਦਰ ਕਲੌਟਿੰਗ ਪ੍ਰੋਸੈਸ ਜਿਹੜੀ ਰੁਕ ਜਾਏਗੀ। ਸੋ ਇਹ ਕੈਮੀਕਲ ਸਟਰਕਚਰ ਹੈ, ਇਹਦੇ ਕੋਲ ਵੀ ਫ੍ਰੀ ਆਕਸੀਜਨ ਹੈ ਅਤੇ ਇਹ ਵੀ ਕੈਲਸ਼ੀਅਮ ਦੇ ਪੋਜ਼ੀਟਿਵਲੀ ਚਾਰਜ ਜਿਹੜਾ ਕੈਲਸ਼ੀਅਮ ਹੈਗਾ ਉਹ ਨੈਗੇਟਿਵਲੀ ਚਾਰਜ ਆਕਸੀਜਨ ਨੂੰ ਬਾਈਂਡ ਕਰਕੇ ਨਿਊਟਰਲਾਈਜ਼ ਕਰ ਦਿੰਦਾ ਅਤੇ ਬਲੱਡ ਦੇ ਵਿੱਚ ਕੈਲਸ਼ੀਅਮ ਅਵੇਲੇਬਲ ਨਹੀਂ ਰਹਿੰਦਾ।
ਅਤੇ ਇਨਐਕਟਿਵ ਕੋਗੂਲੇਸ਼ਨ ਫੈਕਟਰਸ ਕਨਵਰਟ ਨਹੀਂ ਹੋ ਪਾਉਂਦੇ ਐਕਟਿਵ ਕੋਗੂਲੇਸ਼ਨ ਫੈਕਟਰਸ ਦੇ ਵਿੱਚ, ਅਤੇ ਜਿਹੜੀ ਕੋਗੂਲੇਸ਼ਨ ਹੈ ਉਹ ਰੁਕ ਜਾਂਦੀ ਹੈ। ਸੋ ਇਹਦੇ ਮੈਰਿਟਸ ਫਾਇਦੇ ਕੀ ਆ? ਦਿਸ ਐਂਟੀਕੋਗੂਲੈਂਟ ਕੈਨ ਬੀ ਯੂਜ਼ ਫॉर ਬਾਇਓਕੈਮਿਸਟਰੀ ਐਂਡ ਹੈਮਾਟੋਲੋਜੀ ਟੈਸਟ। ਇਟ ਇਜ਼ ਆਲਸੋ ਯੂਜ਼ ਫॉर ਦਾ ਐਸਟੀਮੇਸ਼ਨ ਆਫ ਬਿਲੀਰੂਬਿਨ ਐਂਡ ਪ੍ਰੋਥਰੋਮਬਿਨ ਐਸਟੀਮੇਸ਼ਨ। ਸੋ ਇਹ ਬਾਇਓਕੈਮਿਸਟਰੀ ਅਤੇ ਹੈਮਾਟੋਲੋਜੀ ਦੇ ਟੈਸਟ ਵਾਸਤੇ ਕਰਾਉਣ ਵਾਸਤੇ ਦੋਨਾਂ 'ਚ ਯੂਜ਼ ਹੁੰਦਾ, ਅਤੇ ਇਸ ਨੂੰ ਬਿਲੀਰੂਬਿਨ ਨੂੰ ਐਸਟੀਮੇਟ ਕਰਨ ਵਾਸਤੇ ਅਤੇ ਪ੍ਰੋਥਰੋਮਬਿਨ ਐਸਟੀਮੇਸ਼ਨ ਵਾਸਤੇ ਵੀ ਵਰਤੋਂ ਵਿੱਚ ਲਿਆ ਜਾ ਸਕਦਾ। ਡੀਮੈਰਿਟਸ ਕੀ ਆ, ਇਹਦੇ ਨੁਕਸਾਨ ਕੀ ਆ ਯੂਜ਼ ਕਰਨ ਦੇ? ਇਹ ਵੀ ਇਟ ਡਿਸਟਰਬ ਸੈਲੂਲਰ ਸਟਰਕਚਰ if kept for a long period. It is not used for blood banking and for blood transfusion. It is not used for blood smear. So ਜ਼ਿਆਦਾ ਲੰਬੇ ਸਮੇਂ ਵਾਸਤੇ ਜਦੋਂ ਅਸੀਂ ਉਹਨੂੰ ਬਲੱਡ ਦੇ ਵਿੱਚ ਪਾ ਕੇ ਰੱਖਦੇ ਹਾਂ ਤਾਂ ਇਹ ਵੀ ਸੈਲੂਲਰ ਸਟਰਕਚਰ ਜਿਹੜਾ ਹੈਗਾ ਸੈਲਸ, ਵੇਰੀਅਸ ਸੈਲਸ, ਚਾਹੇ RBC WBC ਦੇ ਸਟਰਕਚਰ ਨੂੰ ਖਰਾਬ ਕਰ ਦਿੰਦਾ, ਅਤੇ ਬਲੱਡ ਬੈਂਕਿੰਗ ਦੇ ਵਿੱਚ ਜਾਂ ਬਲੱਡ ਟਰਾਂਸਫਿਊਜ਼ਨ ਵਾਸਤੇ ਇਸ ਦੇ ਐਂਟੀਕੋਗੂਲੈਂਟ ਦੀ ਯੂਜ਼ ਨਹੀਂ ਕੀਤਾ ਜਾਂਦਾ, ਅਤੇ ਨਾ ਹੀ ਬਲੱਡ ਸਮੀਅਰ ਬਣਾਉਣ ਵਾਸਤੇ ਇਸ anticoagulant ਦੀ use ਕੀਤੀ ਜਾਂਦੀ ਹੈ। Next anticoagulant is the citrate. This anticoagulant is used in liquid form. It is used in blood bank. The storage period of this anticoagulant is maximum up to 21 days. It is of two type, disodium citrate and trisodium citrate. So ਇਹ ਐਂਟੀਕੋਗੂਲੈਂਟ ਜਿਹੜਾ ਹੈਗਾ ਲਿਕੁਇਡ ਫਾਰਮ ਦੇ ਵਿੱਚ ਹੈ, ਅਤੇ ਲਿਕੁਇਡ ਫਾਰਮ 'ਚ ਯੂਜ਼ ਕੀਤਾ ਜਾਂਦਾ ਮੋਸਟਲੀ ਬਲੱਡ ਬੈਂਕਸ ਦੇ ਵਿੱਚ, ਜੋ ਬਲੱਡ ਨੂੰ ਸਟੋਰ ਕਰਨ ਵਾਸਤੇ ਸਿਟਰੇਟ ਨੂੰ ਯੂਜ਼ ਕੀਤਾ ਜਾਂਦਾ, ਕਿਉਂਕਿ ਇਹਦੀ ਜਿਹੜੀ ਸ਼ੈਲਫ ਲਾਈਫ ਆ, ਸਟੋਰੇਜ ਪੀਰੀਅਡ ਹੈ, ਇਸ ਦੇ ਨਾਲ 21 ਦਿਨ ਦਾ ਹੋ ਜਾਂਦਾ। ਅਤੇ ਇਸਦੇ ਦੋ ਤਰ੍ਹਾਂ ਦੇ ਸਿਟਰੇਟ ਹੋ ਸਕਦਾ, ਡਾਈਸੋਡੀਅਮ ਸਿਟਰੇਟ ਜਾਂ ਟਰਾਈਸੋਡੀਅਮ ਸਿਟਰੇਟ। ਟਰਾਈਸੋਡੀਅਮ ਸਿਟਰੇਟ ਇਜ਼ ਪ੍ਰੀਪੇਅਰਡ ਬਾਈ ਡਿਜ਼ੋਲਵਿੰਗ 3.8 grams ਆਫ ਟਰਾਈਸੋਡੀਅਮ ਸਿਟਰੇਟ ਇਨ 100 ml ਆਫ ਡਿਸਟਿਲਡ ਵਾਟਰ। ਸੋ ਟਰਾਈਸੋਡੀਅਮ ਸਿਟਰੇਟ ਬਣਾਉਣ ਵਾਸਤੇ 3.8 ਗ੍ਰਾਮ ਟਰਾਈਸੋਡੀਅਮ ਸਿਟਰੇਟ ਨੂੰ 100 ml ਡਿਸਟਿਲਡ ਵਾਟਰ ਵਿੱਚ ਘੋਲਿਆ ਜਾਂਦਾ। Addition to dextrose in trisodium citrate provide nutrition to the red blood cells and helps in storage for the longer periods। ਇਹਦੇ ਵਿੱਚ ਮਿਕਸ ਕੀਤਾ ਜਾਂਦਾ ਬਾਅਦ ਵਿੱਚੋਂ ਸਿਟਰੇਟ। ਸੋ ਡੈਕਸਟਰੋਜ਼ ਦਾ ਅਦਰ ਨੇਮ ਗਲੂਕੋਸ ਵੀ ਆ। ਸੋ ਗਲੂਕੋਸ ਨੈਸੈਸਿਟੀ ਹੁੰਦਾ ਰੈਡ ਬਲੱਡ ਸੈਲ ਦੇ ਸਰਵਾਈਵਲ ਵਾਸਤੇ। ਸੋ ਜਦੋਂ ਅਸੀਂ ਇਹਨੂੰ ਆਰਟੀਫਿਸ਼ਲੀ ਵੀ ਐਡ ਕਰ ਦਿੰਦੇ ਹਾਂ ਬਲੱਡ ਦੇ ਵਿੱਚ, ਤਾਂ ਇਹ ਸੈੱਲ ਜ਼ਿਆਦਾ ਲੰਬੇ ਸਮੇਂ ਤੱਕ ਸਟੋਰ ਕੀਤੇ ਜਾ ਸਕਦੇ ਆ, ਕਿਉਂਕਿ ਉਹਨਾਂ ਨੂੰ ਜਿੰਦਾ ਰਹਿਣ ਲਈ ਜਿਹੜਾ ਨਿਊਟ੍ਰੀਸ਼ਨ ਹੈਗਾ ਉਹ ਡੈਕਸਟਰੋਜ਼ ਵੱਲੋਂ ਪ੍ਰੋਵਾਈਡ ਕੀਤਾ ਜਾਂਦਾ। ਆਫਟਰ ਐਡੀਸ਼ਨ ਆਫ ਦਾ ਡੈਕਸਟਰੋਜ਼ ਇਟ ਇਜ਼ ਆਲਸੋ ਨੋਨ ਐਸ ਐਸਿਡ ਸਿਟਰੇਟ ਡੈਕਸਟਰੋਜ਼। ਸੋ ਕਈ ਵਾਰੀ ਕਿਉਂਕਿ ਸਿਟਰੇਟ ਨਾਲ ਡੈਕਸਟਰੋਜ਼ ਪਾ ਦਿੱਤਾ ਗਿਆ, ਤਾਂ ਇਸ ਕਰਕੇ ਇਹਦਾ ਨਾਮ ਐਸਿਡ ਸਿਟਰੇਟ ਡੈਕਸਟਰੋਜ਼ ਵੀ ਕਿਹਾ ਜਾਂਦਾ ਜਦੋਂ ਇਹਦੇ 'ਚ ਡੈਕਸਟਰੋਜ਼ ਐਡ ਕੀਤਾ ਜਾਵੇ। ਸੋ ਮੋਡ ਆਫ ਐਕਸ਼ਨ ਕੀ ਆ? ਇਹ ਵੀ ਕੈਲਸ਼ੀਅਮ ਨੂੰ ਰਿਮੂਵ ਕਰਦਾ, ਜਿਹੜਾ ਕਿ ਜ਼ਰੂਰੀ ਹੈ ਬਲੱਡ ਕੋਗੂਲੇਸ਼ਨ ਪ੍ਰੋਸੈਸ ਵਾਸਤੇ। ਇਹਦੇ ਕੋਲ ਵੀ COO ਨੈਗੇਟਿਵ, ਉਹ 3 ਕਾਰਬਨ ਆਕਸੀਜਨਸ ਫਰੀ ਹੈਗੀਆਂ, ਇਹਨਾਂ ਦੇ ਨਾਲ ਵੀ ਕੈਲਸ਼ੀਅਮ ਪੋਜ਼ੀਟਿਵ ਚਾਰਜ ਆਇਨ ਬਾਈਂਡ ਕਰ ਜਾਂਦਾ, ਅਤੇ ਇਸ ਨੈਗੇਟਿਵ ਚਾਰਜ ਨਿਊਟਰਲਾਈਜ਼ ਕਰ ਦਿੰਦਾ। ਸੋ ਇਸ ਤਰ੍ਹਾਂ ਇਹ ਕੋਗੂਲੇਸ਼ਨ ਨੂੰ ਪ੍ਰੀਵੈਂਟ ਕਰ ਦਿੰਦੇ, ਰੋਕ ਦਿੰਦੇ ਆ। ਮੈਰਿਟਸ ਕੀ ਆ? ਸਟੋਰੇਜ ਪੀਰੀਅਡ ਇਜ਼ ਮੈਕਸੀਮਮ ਯੂਜ਼ਡ ਇਨ ਬਲੱਡ ਬੈਂਕ। ਇਟ ਇਜ਼ ਫਾਊਂਡ ਇਨ ਲਿਕੁਇਡ ਸਟੇਟ। ਸੋ ਇਹ ਲਿਕੁਇਡ ਸਟੇਟ 'ਚ ਪਾਇਆ ਜਾਂਦਾ, ਬਲੱਡ ਬੈਂਕਿੰਗ 'ਚ ਯੂਜ਼ ਹੁੰਦਾ, ਅਤੇ ਇਹਦਾ ਮੈਕਸੀਮਮ ਸਟੋਰੇਜ ਟਾਈਮ ਹੈ ਸੋ ਦੈਟ ਇਜ਼ 21 days। ਡੀਮੈਰਿਟਸ ਨੁਕਸਾਨ ਕੀ ਹੈ? ਇਟ ਇਜ਼ ਨਾਟ ਸੂਟੇਬਲ ਫॉर ਸੈੱਲ ਕਾਊਂਟਿੰਗ ਡਿਊ ਟੂ ਡਾਇਲੂਸ਼ਨ। ਵੱਖ-ਵੱਖ ਸੈਲਸ ਦੀ ਕਾਊਂਟਿੰਗ ਕਰਨ ਵਾਸਤੇ, ਜਿੱਦਾਂ RBCs ਦੀ ਕਾਊਂਟਿੰਗ, WBCs ਦੀ ਕਾਊਂਟਿੰਗ ਜਾਂ ਪਲੇਟਲੇਟ ਕਾਊਂਟਿੰਗ ਵਾਸਤੇ ਸੂਟੇਬਲ ਨਹੀਂ ਹੈ। ਡਾਈਸੋਡੀਅਮ ਸਿਟਰੇਟ ਪ੍ਰੋਵਾਈਡਸ ਬਫਰਿੰਗ ਐਕਸ਼ਨ along with nourishment provided by dextrose. This is used in solution form. Storage period is maximum up to 21 days. So disodium citrate ਵੀ ਸੇਮ ਮੋਡ ਆਫ ਐਕਸ਼ਨ ਨਾਲ ਹੀ ਕੰਮ ਕਰਦਾ, ਬਟ ਡਾਈਸੋਡੀਅਮ ਸਿਟਰੇਟ ਬਫਰਿੰਗ ਐਕਸ਼ਨ ਵੀ ਪ੍ਰੋਵਾਈਡ ਕਰ ਦਿੰਦਾ, ਅਤੇ ਨਿਊਟ੍ਰੀਸ਼ਨ ਵੀ ਪ੍ਰੋਵਾਈਡ ਕਰਦਾ ਡੈਕਸਟਰੋਜ਼ ਦੀ ਫਾਰਮ ਵਿੱਚ RBCs ਨੂੰ, ਜਿਸ ਕਰਕੇ ਜ਼ਿਆਦਾ ਲੰਬੇ ਸਮੇਂ ਤੱਕ ਇਹ ਸਟੋਰ ਕੀਤੇ ਜਾ ਸਕਦੇ ਆ, ਅਤੇ ਇਹਨਾਂ ਦੀ ਸਟੋਰੇਜ ਪੀਰੀਅਡ ਮੈਕਸਿਮਮ 21 days ਹੈ। ਨੈਕਸਟ ਇਜ਼ ਦਾ ਸਿਟਰੇਟ phosphate dextrose. So it is also known as CPD. The citrate is dissolved in phosphate buffer which maintains the pH more accurately than the ACT solution. Dextrose present in this provide nutrition to the red blood cells. So dextrose ਤਾਂ ਆਪਣਾ ਪੁਰਾਣਾ ਉਹੀ ਕੰਮ ਕਰਦਾ, RBCs ਨੂੰ ਨਿਊਟ੍ਰੀਸ਼ਨ ਪ੍ਰੋਵਾਈਡ ਕਰਦਾ, ਬਟ CPD ਦੇ ਵਿੱਚ ਜਿਹੜਾ ਫੋਸਫੇਟ ਹੈ ਉਹ ਜ਼ਿਆਦਾ ਬਫਰਿੰਗ ਐਕਸ਼ਨ ਪ੍ਰੋਵਾਈਡ ਕਰਦਾ ਬਲੱਡ ਨੂੰ, ਅਤੇ ਬਲੱਡ ਦੀ ਜਿਹੜੀ ਨੋਰਮਲ pH ਹੈਗੀ ਆ ਉਹਨੂੰ ਮੇਨਟੇਨ ਕਰਕੇ ਰੱਖਦਾ। ਸੋ ਮੈਰਿਟ ਕੀ ਆ? ਸਟੋਰੇਜ ਪੀਰੀਅਡ ਇਜ਼ ਮੈਕਸੀਮਮ। ਇਹਦਾ ਵੀ ਜਿਹੜਾ ਸਟੋਰੇਜ ਪੀਰੀਅਡ ਹੈ ਉਹ ਮੋਰ ਦੈਨ 21 days ਹੈ, 21 days ਹੀ ਹੈ। ਡੀਮੈਰਿਟਸ ਕੀ ਆ? ਨੁਕਸਾਨ ਕੀ ਆ? ਇਹ ਜਿਹੜਾ ਥੋੜ੍ਹਾ ਮਹਿੰਗਾ ਹੈ, ਇਟ ਇਜ਼ ਵੈਰੀ ਕੋਸਟਲੀ, ਡਿਫੀਕਲਟ ਟੂ ਪ੍ਰੀਪੇਅਰ ਐਂਡ ਡਿਫੀਕਲਟ ਟੂ ਐਡਜਸਟ pH। ਸੋ ਇਹਦਾ ਬਣਾਉਣਾ ਥੋੜ੍ਹਾ ਮੁਸ਼ਕਿਲ ਹੈ, ਅਤੇ ਇਸ CPD ਦੀ ਜਦੋਂ ਆਪਾਂ ਲੈਬ 'ਚ ਬਣਾਉਂਦੇ ਹਾਂ ਤਾਂ ਉਹਦੀ pH ਸੈੱਟ ਕਰਨੀ ਵੀ ਥੋੜ੍ਹੀ ਜਿਹੀ ਮੁਸ਼ਕਿਲ ਹੈ। Next is the acid citrate dextrose. It is prepared by mixing sodium citrate 1.32 grams, citric acid is 0.48 gram, dextrose is 1.40 grams, which is dissolved in distilled water. So in ਤਿੰਨਾਂ ਚੀਜ਼ਾਂ ਨੂੰ 100 ml distilled water ਵਿੱਚ dissolve ਕਰਕੇ acid citrate dextrose ਬਣਾਇਆ ਜਾਂਦਾ। It is preferred for blood transfusion, for preserving red cells, for enzyme studies and for study of hemolytic processes. So ਜਦੋਂ blood transfusion ਕੀਤੀ ਜਾਂਦੀ ਆ, blood ਚੜਾਇਆ ਜਾਂਦਾ
ਟਰਾਂਸਫਿਊਜ਼ਨ ਉਸ ਵੇਲੇ ਉਸ ਬਲੱਡ ਦੇ ਵਿੱਚ ਕੀ ਹੈ ACD ਪਾਇਆ ਜਾਂਦਾ। ਸੋ ਇਹ ਰੈੱਡ ਬਲੱਡ ਸੈਲਸ ਨੂੰ ਪ੍ਰੀਜ਼ਰਵ ਕਰਨ ਵਾਸਤੇ, ਐਂਜ਼ਾਈਮਸ ਦੀ ਸਟੱਡੀ ਕਰਨ ਵਾਸਤੇ ਅਤੇ ਹੀਮੋਲਿਟਿਕ ਪ੍ਰੋਸੈਸ ਨੂੰ ਸਮਝਣ ਵਾਸਤੇ ਜਿਹੜੇ ਟੈਸਟ ਲਗਾਏ ਜਾਂਦੇ ਆ ਉਹਨਾਂ ਵਿੱਚ ਜ਼ਿਆਦਾਤਰ ਵਰਤੋਂ ਵਿੱਚ ਲਿਆ ਜਾਂਦਾ। ਸੋ ਨੈਕਸਟ ਕਮਿੰਗ ਟੂ ਦਾ ਬਾਇਓਲੋਜੀਕਲ ਐਂਟੀਕੋਗੂਲੈਂਟਸ। ਸੋ ਥੀਸ ਐਂਟੀਕੋਗੂਲੈਂਟਸ ਆਰ ਨਾਟ ਪ੍ਰੀਪੇਅਰਡ ਇਨ ਦ ਲੈਬੋਰਟਰੀ। ਸੋ ਇਹ ਲੈਬੋਰਟਰੀ ਵਿੱਚ ਨਹੀਂ ਬਣਾਏ ਜਾਂਦੇ, ਆਰਟੀਫਿਸ਼ਲੀ ਮੈਨ ਮੇਡ ਨਹੀਂ ਹੈ। ਸੋ ਦੇ ਆਰ ਅਬਟੇਨਡ ਫਰੋਮ ਲਿਵਿੰਗ ਆਰਗੈਨਿਜ਼ਮ, ਨੇਚਰ ਤੋਂ ਪਾਏ ਜਾਂਦੇ ਆ ਲਿਵਿੰਗ ਆਰਗੈਨਿਜ਼ਮ ਜਿੱਦਾਂ ਕਿ ਪਲਾਂਟਸ, ਐਨੀਮਲਸ। ਸੋ ਨੰਬਰ 1 ਇਜ਼ ਹੈਪਰਿਨ, ਇਹ ਲੀਚ ਤੋਂ ਪਾਇਆ ਜਾਂਦਾ। ਹੀਰੂਡਿਨ, ਸਲਾਈਵਰੀ ਗਲੈਂਡ ਆਫ ਲੀਚ, ਇਹ ਲੀਚ ਦੇ ਸਲਾਈਵਾ ਪ੍ਰੋਡਿਊਸਿੰਗ ਗਲੈਂਡਸ ਤੋਂ ਪਾਇਆ ਜਾਂਦਾ ਹੀਰੂਡਿਨ। ਵੈਟਰੋਕਸੋਬਿਨ, ਸਨੇਕ ਵੈਨਮ, ਸੱਪ ਦੇ ਜ਼ਹਿਰ 'ਚੋਂ ਕੱਢਿਆ ਜਾਂਦਾ। ਵੈਟਰੋਕਸੋਬਿਨ ਕੋਮੈਰਿਨ ਪਲਾਂਟਸ ਤੋਂ ਪ੍ਰਾਪਤ ਕੀਤਾ ਜਾਂਦਾ। ਸੋ ਇਸ ਤੋਂ ਕਲੀਅਰ ਹੈ ਕਿ ਜਿਹੜੇ ਵੀ ਸਾਨੂੰ ਨੇਚਰ ਤੋਂ ਐਨੀਮਲ ਸੋਰਸ ਜਾਂ ਪਲਾਂਟ ਸੋਰਸ ਤੋਂ ਮਿਲਦੇ ਆ ਉਹਨਾਂ ਨੂੰ ਆਪਾਂ ਬਾਇਓਲੋਜੀਕਲ ਐਂਟੀਕੋਗੂਲੈਂਟ ਕਹਿੰਦੇ ਹਾਂ। ਇਹਨਾਂ ਸਭ ਤੋਂ ਇੰਪੋਰਟੈਂਟ ਹੈਗਾ ਹੈਪਰਿਨ। ਇਟ ਇਜ਼ ਅ ਬਾਇਓਲੋਜੀਕਲ ਐਂਟੀਕੋਗੂਲੈਂਟ ਵਿਚ ਕੈਨਟ ਬੀ ਪ੍ਰੀਪੇਅਰਡ ਇਨ ਦ ਲੈਬੋਰਟਰੀ। ਇਟ ਇਜ਼ ਓਬਟੇਨਡ ਫਰੋਮ ਲੀਚ। ਸੋ ਲੈਬੋਰਟਰੀ ਦੇ ਵਿੱਚ ਨਹੀਂ ਬਣਾਇਆ ਜਾ ਸਕਦਾ। ਇਹ ਲੀਚ ਜਿਹਨੂੰ ਆਪਾਂ ਜੋਕ ਕਹਿੰਦੇ ਹਾਂ ਪੰਜਾਬੀ ਵਿੱਚ, ਉਸ ਤੋਂ ਪ੍ਰਾਪਤ ਹੁੰਦਾ। ਹੈਪਰਿਨ ਸਾਡੀ ਹਿਊਮਨ ਬਾਡੀ ਵੀ ਬਣਾਉਂਦੀ ਹੈ। ਹੈਪਰਿਨ ਇਜ਼ ਨੈਚੁਰਲੀ ਅਕਰਿੰਗ ਐਂਟੀਕੋਗੂਲੈਂਟ ਪ੍ਰੋਡਿਊਸਡ ਬਾਏ ਦਾ ਬੇਸੋਫਿਲ ਐਂਡ ਮਾਸਟ ਸੈਲਸ। ਸੋ ਹੈਪਰਿਨ ਹਿਊਮਨ ਬਾਡੀ ਦੇ ਵਿੱਚ ਬੇਸੋਫਿਲ ਅਤੇ ਮਾਸਟ ਸੈਲਸ ਦੁਆਰਾ ਬਣਾਇਆ ਜਾਂਦਾ। ਮੋਡ ਆਫ ਐਕਸ਼ਨ, ਦਿਸ ਐਂਟੀਕੋਗੂਲੈਂਟ ਐਕਟ ਬਾਏ ਡਿਸਟਰੋਇੰਗ ਥ੍ਰੋਮਬਿਨ ਐਂਡ ਥ੍ਰੋਮਬੋਪਲਾਸਟਿਨ। ਸੋ ਇਹ ਕੈਲਸ਼ੀਅਮ ਦੇ ਉੱਤੇ ਐਕਟ ਨਹੀਂ ਕਰਦਾ, ਇਹ ਸਿੱਧਾ ਹੀ ਥ੍ਰੋਮਬਿਨ ਅਤੇ ਥ੍ਰੋਮਬੋਪਲਾਸਟਿਨ 'ਤੇ ਐਕਟ ਕਰਦਾ, ਉਹਨੂੰ ਉਹਦੀ ਐਕਟੀਵਿਟੀ ਨੂੰ ਡਿਸਟਰੋਏ ਕਰ ਦਿੰਦਾ ਅਤੇ ਅੱਗੇ ਕੋਗੂਲੇਸ਼ਨ ਰੋਕ ਦਿੰਦਾ ਅਤੇ ਜਿਸ ਨਾਲ ਸਟੇਬਲਾਈਜ਼ ਫਾਈਬਰਿਨ ਕਲੌਟ ਜਿਹੜਾ ਨਹੀਂ ਬਣ ਪਾਉਂਦਾ ਅਤੇ ਇੰਜਰਡ ਸਾਈਡ ਤੋਂ ਬਲੀਡਿੰਗ ਜਿਹੜੀ ਹੈ ਉਹ ਹੁੰਦੀ ਰਹੇਗੀ। ਜੇ ਬੋਡੀ ਦੇ ਵਿੱਚ ਆ ਜੇ ਲੈਬ ਦੇ ਵਿੱਚ ਕਰ ਰਹੇ ਆ ਤਾਂ ਖੂਨ ਕੀ ਆ ਜੰਮੇਗਾ ਨਹੀਂ। ਮੈਰਿਟ ਦੇ ਫਾਇਦੇ ਕੀ ਹੈ? ਇਟ ਇਜ਼ ਅ ਗੁੱਡ ਐਂਟੀਕੋਗੂਲੈਂਟ ਯੂਜ਼ ਫॉर ਡਿਟਰਮੀਨੇਸ਼ਨ ਆਫ ਬਲੱਡ ਗੈਸਿਜ਼, ਆਸਮੈਟਿਕ ਫ੍ਰੈਜੈਲਿਟੀ ਟੈਸਟ, PCV ਐਂਡ ਅਦਰ ਹੈਮਾਟੋਲੋਜੀਕਲ ਟੈਸਟ। ਸੋ ਇਸ ਟੈਸਟ ਦੀ ਵਰਤੋਂ ਅਸੀਂ ਉਦੋਂ ਖੂਨ ਵਿੱਚ ਕਰਦੇ ਹਾਂ ਜਦੋਂ ਸਾਨੂੰ ਉਸ ਤੋਂ ਪਲਾਜ਼ਮਾ ਲੈਣਾ ਹੋਵੇ ਜਾਂ ਹੋਲ ਬਲੱਡ ਨੂੰ ਆਪਾਂ ਵੇਰੀਅਸ ਟੈਸਟ ਕਰਨੇ ਹੋਣ, ਜਿੱਦਾਂ ਕਿ ਬਲੱਡ ਗੈਸ ਦੀ ਐਸਟੀਮੇਸ਼ਨ, ਬਲੱਡ ਗੈਸਿਸ ਜਿਵੇਂ ਆਕਸੀਜਨ ਅਤੇ ਕਾਰਬਨ ਡਾਈਆਕਸਾਈਡ ਦੀ ਐਸਟੀਮੇਸ਼ਨ ਕਰਨੀ ਹੋਵੇ, ਆਸਮੈਟਿਕ ਫ੍ਰੈਜੈਲਿਟੀ ਟੈਸਟ ਕਰਨਾ ਹੋਵੇ, ਪੈਕਟ ਸੈਲ ਵੋਲੀਅਮ ਟੈਸਟ ਕਰਨਾ ਹੋਵੇ। ਡੀਮੈਰਿਟ ਨੁਕਸਾਨ ਕੀ ਹੈ? ਹੈਪਰਨਾਈਜ਼ਡ ਬਲੱਡ ਸ਼ੁੱਡ ਨਾਟ ਬੀ ਯੂਜ਼ਡ ਫॉर ਪ੍ਰੈਪਰੇਸ਼ਨ ਆਫ ਬਲੱਡ ਫਿਲਮਸ। ਸੋ ਜਦੋਂ ਵੀ ਆਪਾਂ ਬਲੱਡ ਫਿਲਮਸ ਸਮੀਅਰ ਬਣਾਉਂਦੇ ਹਾਂ ਤਦ ਹੈਪਰਨਾਈਜ਼ਡ ਬਲੱਡ ਜਿਹੜਾ ਹੈਗਾ ਉਹ ਵਰਤੋਂ ਵਿੱਚ ਨਹੀਂ ਲਿਆ ਜਾਂਦਾ। ਸੋ ਅਸੀਂ ਇਸ ਐਂਟੀਕੋਗੂਲੈਂਟਸ ਦੇ ਵਿੱਚ ਡਿਫਰੈਂਟ ਕੰਪੋਨੈਂਟਸ ਪੜ੍ਹੇ ਆ ਅਤੇ ਜਿਵੇਂ ਉਹਨਾਂ ਦੇ ਵੱਖ ਰੋਲ ਆਪਾਂ ਡਿਸਕਸ ਕਰਾਂਗੇ। ਜਿਹੜਾ ਸਿਟਰੇਟ ਹੈਗਾ ਕਾਜ਼ਿਜ਼ ਚਿਲੇਸ਼ਨ ਆਫ ਕੈਲਸ਼ੀਅਮ, ਉਹ ਕੈਲਸ਼ੀਅਮ ਨੂੰ ਬਾਈਂਡ ਕਰ ਦਿੰਦਾ, ਜਿਹੜਾ ਫਰਦਰ ਇਨਐਕਟਿਵ ਕੋਗੂਲੇਸ਼ਨ ਫੈਕਟਰਸ ਨੂੰ ਐਕਟਿਵ ਨਹੀਂ ਹੋਣ ਦਿੰਦਾ ਅਤੇ ਉਸ ਤੋਂ ਬਾਅਦ ਫਰਦਰ ਫਾਈਬਰਿਨ ਕਲੌਟ ਨਹੀਂ ਬਣਦਾ ਫਾਈਬਰਿਨ ਅਤੇ ਪਲੇਟਲੈਟ ਅਤੇ RBCs ਦੇ ਬਾਉਂਡ ਦੇ ਨਾਲ। ਅਤੇ ਸੋਡੀਅਮ ਡਾਈਫਾਸਫੇਟ, ਫਾਸਫੇਟ ਜਿੱਥੇ ਆ ਜਾਏਗਾ ਉਹਦਾ ਮੋਸਟਲੀ ਉਹ ਬਫਰਿੰਗ ਐਕਸ਼ਨ ਹੈ ਅਤੇ pH ਨੂੰ ਮੇਨਟੇਨ ਕਰੇਗਾ। ਸੋ ਇਹ ਪ੍ਰੀਵੈਂਟਸ ਫਾਲ ਇਨ pH। ਸੋ pH ਨੂੰ ਫਾਲ ਨਹੀਂ ਕਰਨ ਦਿੰਦਾ। ਡੈਕਸਟਰੋਸ ਕੀ ਆ? ਉਹ ਦੈਟ ਇਜ਼ ਨੀਡਡ, ਜਿਹਨੂੰ ਆਪਾਂ ਗਲੂਕੋਜ਼ ਵੀ ਕਹਿੰਦੇ ਆ, ਦੈਟ ਇਜ਼ ਨੈਸੈਸਿਟੀ ਫॉर ਸਰਵਾਈਵਲ ਐਂਡ ਮੈਟਾਬੋਲਿਜ਼ਮ ਆਫ RBCs ਐਂਡ ਐਨਰਜੀ ਪ੍ਰੋਡਕਸ਼ਨ। ਸੋ ਉਸਨੂੰ ਨਿਊਟ੍ਰੀਸ਼ਨ ਅਤੇ ਮੈਟਾਬੋਲਿਜ਼ਮ ਦੇ ਵਿੱਚ ਹੈਲਪ ਕਰਦਾ, RBCs ਅਤੇ ਐਨਰਜੀ ਪ੍ਰੋਡਿਊਸ ਕਰਦਾ। ਐਡੀਨਾਈਨ, ਇਟ ਇੰਪਰੂਵਸ ability of RBC because of enhanced ATP production। ਐਡੀਨਾਈਨ ATP ਦੇ ਵਿੱਚ ਹੀ ਇੱਕ ਉਹਦਾ ਹੀ ਹਿੱਸਾ ਹੈ। ਸੋ ਇਹ ATP ਐਨਰਜੀ ਮੋਲੀਕਿਊਲ ਹੈ, ਇਸ ਕਰਕੇ ਐਡੀਨਾਈਨ ਐਨਰਜੀ ਪ੍ਰੋਡਕਸ਼ਨ, ATP ਪ੍ਰੋਡਕਸ਼ਨ ਨੂੰ ਇਨਹਾਂਸ ਕਰ ਦਿੰਦਾ। ਸੋ ਐਨਰਜੀ ਪ੍ਰੋਡਕਸ਼ਨ ਇਨਹਾਂਸ ਹੋਣ ਕਰਕੇ RBCs ਦੀ ਜਿਹੜੀ ਲੈਵਲ ਹੈਗਾ ਉਹ ਜ਼ਿਆਦਾ ਲੰਬੇ ਸਮੇਂ ਤੱਕ ਉਹ ਸਟੋਰ ਕੀਤੇ ਜਾ ਸਕਦੇ ਅਤੇ ਸਰਵਾਈਵ ਕਰ ਸਕਦੇ ਆ। ਸੋਡੀਅਮ ਕਲੋਰਾਈਡ ਜਿਹੜਾ ਹੈਗਾ ਆਸਮੋਟਿਕ ਪ੍ਰੈਸ਼ਰ ਨੂੰ ਮੇਨਟੇਨ ਕਰਦਾ, ਇਟ ਐਡਜਸਟ ਆਸਮੋਟਿਕ ਪ੍ਰੈਸ਼ਰ ਆਫ ਦਾ ਸੈਲ। ਮੈਨੀਟੋਲ ਇਜ਼ ਅਗੇਨ ਏ ਸ਼ੂਗਰ ਐਂਡ ਇਟ ਪ੍ਰੀਵੈਂਟਸ ਡਿਸਇੰਟੈਗ੍ਰੇਸ਼ਨ ਆਫ RBC। ਸੋ ਮੈਨੀਟੋਲ ਕੀ ਆ? ਜੇ ਐਂਟੀਕੋਗੂਲੈਂਟਸ ਦੇ ਵਿੱਚ ਪ੍ਰੈਜ਼ੈਂਟ ਹੋਵੇ ਤਾਂ ਇਹ RBCs ਨੂੰ ਟੁੱਟਣ ਨਹੀਂ ਦਿੰਦਾ, ਉਹਦੀ ਡਿਸਇੰਟੀਗ੍ਰੇਸ਼ਨ ਨਹੀਂ ਹੋਣ ਦਿੰਦਾ। ਸੋ ਇਹ ਵੱਖ ਕੰਪੋਨੈਂਟ ਵੱਖ ਐਂਟੀਕੋਗੂਲੈਂਟਸ ਦੇ ਵਿੱਚ ਪਾਏ ਜਾ ਸਕਦੇ ਆ, ਜਿਨ੍ਹਾਂ ਦੇ ਇਹ ਇਸ ਸਲਾਈਡ ਦੇ ਵਿੱਚ ਦਿਖਾਏ ਹੋਏ ਡਿਫਰੈਂਟ ਕੰਮ ਹੈ। ਸੋ ਅੱਜ ਕੱਲ੍ਹ ਸਾਨੂੰ ਐਂਟੀਕੋਗੂਲੈਂਟ ਬਣਾਉਣ ਦੀ ਲੋੜ ਨਹੀਂ ਪੈਂਦੀ। ਆਲਰੇਡੀ ਜਿਹੜੀਆਂ ਵਾਇਲਸ ਹੈਗੀਆਂ ਉਹਨਾਂ ਦੇ ਵਿੱਚ ਆਲਰੇਡੀ ਉਹਨਾਂ ਦੀ ਵਾਇਲਸ ਦੀ ਕੋਟਿੰਗ ਜਿਹੜੀ ਹੈਗੀ ਐਂਟੀਕੋਗੂਲੈਂਟ ਹੋਈ ਹੁੰਦੀ ਹੈ ਅਤੇ ਡਿਫਰੈਂਟ ਕਲਰ ਕੋਡਿੰਗ ਤੋਂ ਅਸੀਂ ਪਛਾਣ ਸਕਦੇ ਹਾਂ ਕਿ ਇਸ ਵਾਇਲ ਦੇ ਅੰਦਰ ਕਿਹੜਾ ਐਂਟੀਕੋਗੂਲੈਂਟ ਹੈ। ਜੇ ਹਲਕਾ ਜਿਹਾ ਗੁਲਾਬੀ, ਜਿਹਨੂੰ ਆਪਾਂ ਲੈਵੈਂਡਰ ਕਲਰ ਕਹਿੰਦੇ ਹਾਂ ਹੋਵੇ ਤਾਂ ਉਹਦੇ ਵਿੱਚ EDTA ਹੈ ਜਾਮਣੀ ਜਿਹੇ ਰੰਗ ਦਾ। ਸੋ ਉਹਦੇ ਵਿੱਚ ਉਹਦੀ ਅੰਦਰਲੀ ਕੋਟਿੰਗ ਵਾਇਲ ਦੀ EDTA ਦੇ ਨਾਲ ਹੁੰਦੀ ਹੈ, ਐਥੀਲੀਨ ਡਾਈਮਿਨ ਟੈਟਰਾਐਸਿਟਿਕ ਐਸਿਡ। ਸੋ ਰੋਜ਼ਮर्रा ਦੇ ਹੈਮਾਟੋਲੋਜੀਕਲ ਟੈਸਟ ਇਸ ਵਾਇਲ ਦੇ ਵਿੱਚ ਕੀਤੇ ਜਾਂਦੇ ਆ। ਜੇ ਲਾਈਟਿਸ਼ ਸਕਾਈ ਬਲੂ ਹੋਵੇ ਉਹਦੀ ਕੋਟਿੰਗ ਜਿਹੜੀ ਹੈ ਉਹਦੇ ਅੰਦਰ ਐਂਟੀਕੋਗੂਲੈਂਟ ਸੋਡੀਅਮ ਸਿਟਰੇਟ ਹੋਏਗਾ। ਇਹ ਕੋਗੂਲੇਸ਼ਨ ਸਟੱਡੀਜ਼ ਨੂੰ, ਖੂਨ ਦੇ ਜੰਮਣ ਦੀ ਸਟੱਡੀਜ਼ ਨੂੰ ਸਟੱਡੀ ਕਰਨ ਵਾਸਤੇ ਵਰਤੋਂ ਵਿੱਚ ਲਿਆਂਦਾ। ਜੇ ਗ੍ਰੇ ਆ ਤਾਂ ਉਹਦੇ ਵਿੱਚ ਕੈਲਸ਼ੀਅਮ ਆਕਸਾਲੇਟ ਜਾਂ ਸੋਡੀਅਮ ਫਲੋਰਾਈਡ ਹੋਏਗਾ, ਜਿਹੜਾ ਕਿ ਮੋਸਟਲੀ ਗਲੂਕੋਸ, ਬਲੱਡ ਗਲੂਕੋਸ ਜਾਂ ਬਲੱਡ ਸ਼ੂਗਰ ਦੇ ਟੈਸਟ ਲਗਾਉਣ ਲਈ ਵਰਤੋਂ ਵਿੱਚ ਲਿਆਂਦਾ। ਜੇ ਰੈੱਡ ਕਲਰ ਵਾਲੀ ਵਾਇਲ ਹੋਵੇ ਉਹਦੀ ਕੈਪ
ਵਾਇਲ ਦੀ ਕੈਪ ਰੈੱਡ ਕਲਰ ਦੀ ਹੋਵੇ ਤਾਂ ਉਹਦੇ 'ਚ ਕੋਈ ਵੀ ਐਂਟੀਕੋਗੂਲੈਂਟ ਜਿਹੜਾ ਹੈਗਾ ਹੈ ਉਹ ਮਿਕਸ ਨਹੀਂ ਹੁੰਦਾ। ਸੋ ਨੋ ਐਂਟੀਕੋਗੂਲੈਂਟ ਇਜ਼ ਪ੍ਰੈਜੈਂਟ। ਸੋ ਇਹਦੇ ਨਾਲ ਕੀ ਆਪਾਂ ਸੀਰਮ ਸੈਪਰੇਟ ਕਰਦੇ ਹਾਂ। ਜੇ ਹੈ ਲਾਈਟ ਯੈਲੋਇਸ਼ ਕਲਰ ਹੋਵੇ ਤਾਂ ਉਸ ਦਾ ਮਤਲਬ ਕੀ ਹੈ ਕਿ ਉਸ ਵਾਇਲ ਦੇ ਵਿੱਚ ਕੀ ਆ, ACD ਹੈ, ਐਸਿਡ ਸਿਟਰੇਟ ਡੈਕਸਟਰੋਜ਼ ਹੈ। ਸੋ ਇਟ ਪ੍ਰੀਜ਼ਰਵ RBC ਫॉर ਬਲੱਡ ਬੈਂਕਿੰਗ। ਸੋ ਇਹ ਬਲੱਡ ਬੈਂਕਿੰਗ ਦੇ ਟੈਸਟ ਜਾਂ ਬਲੱਡ ਬੈਂਕਿੰਗ ਵਾਸਤੇ ਜਿਹੜੇ ਟੈਸਟ ਲੱਗਦੇ ਉਹਦੇ ਵਾਸਤੇ ਯੂਜ਼ ਕੀਤਾ ਜਾਂਦਾ। ਜੇ ਗ੍ਰੀਨ ਹੈ ਤਾਂ ਇਹਦੇ ਕੋਟਿੰਗ ਵਾਇਲਸ ਦੀ ਹੋਏਗੀ ਹੈਪਰਿਨ ਦੇ ਨਾਲ, ਜਿਹੜੀ ਥਰੋਮਬਿਨ ਐਕਟੀਵੇਸ਼ਨ ਟੈਸਟ ਵਾਸਤੇ ਇਨਹਿਬਿਟ ਕਰ ਦਿੰਦਾ ਅਤੇ ਉਹਦੀ ਸਟੱਡੀ ਵਾਸਤੇ ਵਰਤੋਂ ਵਿੱਚ ਲਿਆਇਆ ਜਾ ਸਕਦਾ। ਸੋ ਇਸ ਦੇ ਨਾਲ ਸਾਡਾ ਐਂਟੀਕੋਗੂਲੈਂਟ ਵਾਲਾ ਚੈਪਟਰ ਕਵਰ ਹੋ ਗਿਆ। ਇਸ ਵਿੱਚ ਅਸੀਂ ਪੜ੍ਹਿਆ ਕਿ ਐਂਟੀਕੋਗੂਲੈਂਟ ਕੀ ਹੁੰਦੇ, ਉਹਨਾਂ ਦੀ ਕਲਾਸੀਫਿਕੇਸ਼ਨ ਕੀ ਆ, ਬਾਇਓਲੋਜੀਕਲ ਐਂਟੀਕੋਗੂਲੈਂਟ ਐਂਡ ਆਰਟੀਫਿਸ਼ੀਅਲ ਜਾਂ ਕੈਮੀਕਲ ਐਂਟੀਕੋਗੂਲੈਂਟ, ਜਾਂ ਉਹਨਾਂ ਦੀ ਇੱਕ ਹੋਰ ਵਰਗੀਕਰਨ ਹੈ ਉਹ ਕੈਲਸ਼ੀਅਮ ਚਿਲੇਟਿੰਗ ਐਂਟੀਕੋਗੂਲੈਂਟ ਜਾਂ ਨੋਨ ਕੈਲਸ਼ੀਅਮ ਬਾਈਂਡਿੰਗ ਚਿਲੇਟਿੰਗ ਏਜੰਟਸ। ਸੋ ਉਹ ਮੋਡ ਆਫ ਐਕਸ਼ਨ ਉਹਦਾ ਕੰਮ ਕਰਨ ਦਾ ਤਰੀਕਾ ਕੀ ਆ ਅਤੇ ਉਹਨਾਂ ਦੀ ਮੈਰਿਟਸ ਅਤੇ ਡੀਮੈਰਿਟਸ, ਫਾਇਦੇ ਅਤੇ ਨੁਕਸਾਨ ਕੀ ਆ। ਸੋ ਥੈਂਕਸ। So do subscribe my channel and press the bell icon, and do like, comment and share. Thank you for watching.